ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮੁ ਅਲੈਕੁਮ, ਕੀ ਹਾਲ ਚਾਲ? ਲਓ ਜੀ, ਅੱਜ ਨਾ ਪਤਾ ਕੀ ਹੈ, ਅੱਜ ਕੈਸੀ ਮੈਂ ਰੋਟੀ ਬਣਾ ਰਹੀ ਹਾਂ ਜਿਹੜੀ ਤੁਸੀਂ ਨਹੀਂ ਬਣਾਈ ਹੋਣੀ। ਬਣਾਵਾਂਗੀ ਇੱਕੋ ਹੀ ਆਪਣੇ ਵਾਸਤੇ, ਦਿਖਾਉਣ ਵਾਸਤੇ ਅਤੇ ਤੁਹਾਨੂੰ ਦਿਖਾ, ਮੈਂ ਆਪਣੇ ਵਾਸਤੇ ਖਾਣ ਵਾਸਤੇ ਬਣਾਉਣ ਲੱਗੀ। ਮੈਂ ਕਿਹਾ ਦਿਖਾ ਵੀ ਦਿੰਦੇ ਹਾਂ। ਲਓ ਫਿਰ ਆ ਜਾਓ ਤੁਸੀਂ ਮੇਰੇ ਨਾਲ, ਇਹਦੇ ਵਿੱਚ ਅਸੀਂ ਕੀ ਪਾਉਣਾ ਦੇਖੋ। ਇਹ ਜੇ ਤੁਸੀਂ ਕਹੋਗੇ ਕੀ ਹੈ ਆਂਟੀ, ਇਹ ਹੈਗੇ ਜੇ ਪਕੌੜੇ ਜਿਹੜੇ ਕੜੀ ਦੇ ਵਿੱਚ ਸਨ ਉਹਦੇ ਵਿੱਚੋਂ ਕੱਢੇ ਨੇ। ਜੇ ਬਚ ਜਾਏ ਨਾ ਬਾਈ ਚਾਂਸ ਪਕੌੜੇ ਕੜੀ, ਤਾਂ ਉਹਦੇ ਵਿੱਚੋਂ ਪਕੌੜੇ ਜਿਹੜੇ ਆ ਕੱਢ ਕੇ, ਅਤੇ ਦੋ ਕੱਢੋ, ਇੱਕ ਕੱਢੋ, ਤਿੰਨ ਕੱਢੋ, ਜਿੰਨੀ ਬਚੀ ਹੋਈ ਹੈ ਉਸ ਹਿਸਾਬ ਨਾਲ ਕੱਢ ਕੇ, ਇਹਦੇ ਵਿੱਚ ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਲਾਲ ਮਿਰਚ, ਹਰੀ ਮਿਰਚ ਵੀ ਪਾਈਏ, ਜ਼ਰਾ ਗਰਮ ਮਸਾਲਾ, ਜ਼ਰਾ ਕੁ ਅਮਚੂਰ ਪਾਊਡਰ, ਇਹ ਪਾਓ ਅਤੇ ਇਹਨੂੰ ਮਿਕਸ ਕਰ ਲਓ। ਕਹਿੰਦਾ ਇਹਨੂੰ ਪਹਿਲਾਂ ਵੇਲ ਲਵੋ। ਅੱਜ ਬੜੇ ਅੱਛੇ ਤਰੀਕੇ ਨਾਲ ਸਿਖਾਵਾਂਗੀ ਵੀ ਪਰਾਂਠੀ ਜਿਹੜੀ ਇੱਕ ਵਿੱਚ ਵੇਲਦੇ ਹਾਂ ਉਹਨੂੰ ਕਿਵੇਂ ਅਸੀਂ ਪਤਲੀ ਵਾਲੀ ਪਰਾਂਠੀ ਬਣਾ ਸਕਦੇ ਹਾਂ। ਇਹ ਉਹ ਪਕੌੜਾ ਹੈ ਜਿਹਨੂੰ ਅਸੀਂ ਮੈਸ਼ ਕਰਕੇ, ਧਨੀਆ ਪਾ ਕੇ ਅਤੇ ਅਸੀਂ ਜਿਹੜਾ ਹੈ ਨਾ ਇਹ ਕਰ ਲਿਆ। ਇਹ ਇਹਨੂੰ ਰੋਟੀ ਦੇ ਵਿੱਚ ਲਗਾ ਲਓ, ਠੀਕ ਹੈ। ਇਹ ਮੈਂ ਇੱਕ ਹੋਟਲ 'ਚੋਂ ਸਿੱਖਿਆ ਵੀ ਉਹ ਰੋਟੀ ਨੂੰ ਕੀ ਕਰ ਰਹੇ ਸਨ। ਉਹਨੇ ਕੀ ਕੀਤਾ, ਉਹਨੇ ਇੱਦਾਂ ਕਰਕੇ ਇਹਨੂੰ ਸਾਰੇ ਨੂੰ ਇਕੱਠਾ ਕੀਤਾ, ਪੂਰਾ ਇੱਧਰੋਂ ਇੱਧਰੋਂ ਪੂਰਾ, ਅਤੇ ਇਕੱਠਾ ਕਰਕੇ ਅਤੇ ਇਹਦਾ ਉੱਤੇ ਇੱਕ ਇਹ ਬਣਾ ਲਿਆ, ਗੋਲਾ ਜਿਹਾ ਬਣਾ ਲਿਆ, ਠੀਕ ਹੈ। ਇਹ ਸੀ ਨਾ, ਇਹਨੂੰ ਐਂ ਮਰੋੜ ਕੇ ਜਿਹੜਾ ਹੈ ਨਾ ਉਹ ਤੋੜ ਕੇ ਰੱਖ ਦਿੱਤਾ ਪਾਸੇ, ਠੀਕ ਹੈ, ਆਟੇ ਦੇ ਵਿੱਚ, ਔਰ ਇਹਨੂੰ ਫਿਰ ਦੱਬ ਕੇ ਅਤੇ ਬਣਾ ਲਿਆ ਪੇੜਾ। ਲਓ ਜੀ, ਕਿੰਨੀ ਸੋਹਣੀ ਰੋਟੀ ਵੇਲ ਕੇ ਹੋ ਗਈ ਹੈ ਤਿਆਰ। ਅਤੇ ਪਰੌਂਠੀ ਕਹੋ, ਰੋਟੀ ਕਹੋ, ਜੋ ਮਰਜ਼ੀ ਕਰੋ, ਪਕੌੜਿਆਂ ਵਾਲੀ ਰੋਟੀ ਕਿੰਨੀ ਮਜ਼ੇਦਾਰ ਬਣੇਗੀ ਦੇਖੋ ਜ਼ਰਾ। ਲਓ ਜੀ, ਪਰੌਂਠੀ ਬਣ ਕੇ ਹੋ ਗਈ ਵਧੀਆ ਜੀ ਤਿਆਰ ਫੋਰ ਯੂਰ ਆਂਟੀ। ਅਤੇ ਇਹਨੂੰ ਜੀ ਮੈਂ ਤਾਂ ਇਕੱਲੀ ਬੈਗ ਖਾਵਾਂਗੀ, ਅੰਕਲ ਕਹਿ ਰਹੇ ਮੈਂ ਖਾਣੇ ਬ੍ਰੈਡ, ਅਤੇ ਉਹਨਾਂ ਨੇ ਖਾਣੀ ਰੁਕ ਕੇ, ਅਤੇ ਅੱਜ ਮੈਂ ਚਾਰ ਨਾਲ ਖਾਣ ਦਾ ਫੈਸਲਾ ਕੀਤਾ ਪਰੌਂਠੀ। ਮੈਂ ਨਾ ਕਿ ਉਹਦੇ ਨਾਲ ਪਰੌਂਠੀ ਖਾਈ ਬਣਾਈ ਹੈ ਆਪਣੇ ਵਾਸਤੇ, ਜੇ ਤੁਸੀਂ ਵੀ ਖਾਣੇ 'ਤੇ ਆ ਸਕਦੇ ਹੋ, ਜੇ ਤੁਸੀਂ ਬ੍ਰੈਡ ਖਾਣੀ ਹੈ ਤਾਂ ਤੁਸੀਂ ਦੱਸੋ ਫਿਰ, ਅਜੇ ਖਾਣੀ ਹੈ ਤਾਂ ਰੁਕ ਕੇ ਖਾਣੀ, ਅਜੇ ਖਾਣੀ ਹੈ ਤਾਂ ਰੁਕ ਕੇ ਖਾਣੀ, ਉਹਨੇ ਖਾਓਗੇ? ਓਕੇ, ਮੈਂ ਜੋ ਬਣਾਇਆ ਨਾ ਇੰਨਾ ਮਜ਼ੇਦਾਰ ਹੈ, ਤੁਸੀਂ ਖਾ ਨਹੀਂ ਰਹੇ, ਤੁਸੀਂ ਸੁੱਕੀਆਂ ਬ੍ਰੈਡਾਂ ਖਾਓ। ਮੈਂ ਬਣਾਏ ਨੇ ਪਕੌੜਿਆਂ ਵਾਲੇ ਪਰੌਂਠੇ, ਪਕੌੜੇ ਜਿਹੜੇ ਪਏ ਸੀ ਨਾ ਉਹਦੇ ਵਿੱਚ, ਥੋੜ੍ਹਾ ਜਿਹਾ ਵੈਸੇ ਟੇਸਟ ਕਰਕੇ ਤੇ ਦੇਖ ਹੀ ਲਓ ਤੁਸੀਂ ਵੀ, ਮੁੱਕੀ ਦੇਖ ਲੈਣਾ। ਮੈਂ ਪਰੌਂਠੀ ਪਰੌਂਠੀ ਨਹੀਂ ਹੈਗੀ ਹੈ, ਜੋ ਵੀ ਹੈ ਮੈਨੂੰ ਆਹ ਸ਼ੌਕ ਚੜਿਆ ਪਰੌਂਠੀ ਖਾਣ ਦਾ। ਸੁਣਿਆ ਕਦੀ ਪਕੌੜਿਆਂ ਵਾਲੇ ਪਰੌਂਠੇ? ਪਕੌੜਿਆਂ ਵਾਲੀ ਕੜੀ ਸੁਣੀ ਹੈ, ਪਕੌੜਿਆਂ ਵਾਲੀ ਸਬਜ਼ੀ ਸੁਣੀ ਹੈ, ਪਕੌੜਿਆਂ ਵਾਲੇ ਪਰੌਂਠੇ ਨਹੀਂ ਸੁਣੇ ਹੋਣੇ, ਪਰ ਇੰਨੇ ਯੰਮੀ ਨੇ, ਇੰਨਾ ਮਜ਼ਾ ਆ ਰਿਹਾ ਹੈ ਖਾ ਕੇ ਇਹਨਾਂ ਨੂੰ। ਅੰਕਲ ਵਿਚਾਰਿਆਂ ਦੀ ਪਤਾ ਨਹੀਂ ਕੀ ਮਜਬੂਰੀ ਹੈ ਕਿ ਪਰੌਂਠੇ ਨਹੀਂ ਖਾ ਰਹੇ ਅੱਜ, ਕੀ ਮਜਬੂਰੀ ਹੈ? ਆਪਣਾ ਸਵਾਦ ਲੱਗ ਰਿਹਾ ਹੁਣ ਬਹੁਤ,
ਤੁਹਾਡੇ ਮੱਖਣ ਹੀ ਲਾ ਲਓ ਉੱਤੇ, ਮੱਖਣ ਹੈਗਾ ਦੂਜਾ ਪੀ ਲਾ, ਆ ਮੈਨੂੰ ਥੋੜ੍ਹੀ ਜਿਹੀ ਕਲੱਸੀ ਦਾ ਘੁੱਟ ਦੇਣਾ ਲਓ, ਹੋ ਜਾਣਾ ਜੀ ਹੁਣ ਮੱਖਣ ਆਪਣਾ ਜੀ। ਲਓ ਜੀ ਫਿਰ ਖਾ ਰਹੇ ਹਾਂ, ਮਜ਼ਾ ਆ ਰਿਹਾ। ਮੈਂ ਖਾ ਰਹੀ ਆ ਅੰਬੀਆਂ ਦੇ ਅਚਾਰ ਨਾਲ। ਲਓ ਜੀ ਬਣਾਏ ਮੇਰਾ ਹੈ ਹੀ ਤੁਹਾਡਾ, ਪਰ ਮੈਨੂੰ ਡਰ ਹੈ ਵੀ ਖਰਾਬ ਨਾ ਹੋ ਜੇ। ਫਟਾਫਟ ਖਾ ਲੋ, ਇਸ ਕਰਕੇ ਮੁਕਾਣਾ। ਸ਼ੁਕਰੀਆ, ਮਿਹਰਬਾਨੀ। ਤੁਹਾਡਾ ਸਾਡੇ ਨਾਲ ਜੁੜਨ ਵਾਸਤੇ ਤੇ ਤੁਸੀਂ ਬਾਏ ਬਾਏ ਕਿਉਂ ਕਰ ਰਹੇ ਹੋ? ਬਾਏ ਬਾਏ, ਸ਼ੁਕਰੀਆ, ਮਿਹਰਬਾਨੀ ਜੀ।